भारतीय जनता पार्टी द्वारा निजी होटल में बुलाई गई प्रेस वार्ता दौरान विधायक अश्विनी शर्मा, दिनेश बब्बू, महासचिव राकेश शर्मा ने लोकसभा चुनावों में मतदान करने वाले सभी मतदाताओं का आभार व्यक्त किया। अश्विनी शर्मा ने कहा कि जिला गुरदासपुर और पठानकोट दोनों जिलों में भाजपा अच्छा प्रदर्शन करने में कामयाब रही, लेकिन बावजूद इसके भाजपा सीट जीतने में सफल नहीं हो पाई। उन्होंने बताया कि देश में भाजपा की सरकार बनने जा रही है और प्रधानमंत्री मोदी के नेतृत्व में देश एक बार फिर से विकास की नई उड़ान भरने को तैयार है। आए सारे ही प्रेस के मित्रों का बहुत बहुत धन्यवाद है और लोक सभा का महापर्व पूरे देश के अंदर समाप्त होया। दिनेश सिंह बब्बू जी पार्टी के उम्मीदवार के नाते गुरदासपुर तो असी चुनाव लड़िया है, सब पार्टी के सब बड़े नेता इत्थे बैठे ने। सब तो पहला तो देश के इतिहास के अंदर सन 1962 नूं अगर छड़ दिए, नरेंद्र मोदी ऐसे प्रधानमंत्री ने कि जिन्हां नूं तीजी बार सरकार बनाने दे लई लोकां ने वोट पाया। ये अपने आप च एड्डी वड्डी उपलब्धि है, ठीक है कि कुछ इकोसिस्टम उन्हूं छोटा करके दिखांदा है, लेकिन अगर जदों मनमोहन दी सरकार बनी है, पहली बारी जो उन्होंने सरकार बनाई तो किनिया सीटा सी, जो दूजी बारी सरकार बनी तो किनिया सीटा सी, इहदा मूल्यांकन जरूर मीडिया नूं करना चाहिए। अज पूरा विपक्ष इकट्ठा हो गया, इकट्ठा होण तो बाद भी उन्नीआं सीटा नहीं लै पाया जिन्नीआं कल्लीआं बीजेपी ने लईआं। इस करके जिथे पूरे देश के वोटरां दा धन्नवाद है और नरेंद्र भाई मोदी जी दे नेतृत्व च देश ने एक बारी फिर विश्वास प्रगट किया है और जिस गति दे नाल उन्होंने देश नूं 10 साल अगे वधाया है और विकसित भारत बनाने का जिहड़ा प्रण उन्होंने लिया उन्हूं गति मिलेगी। पंजाब जिहदे लई अज असीं सारिआं ने आप जी नूं कष्ट दिता है, पंजाब दे अंदर भारतीय जनता पार्टी ने बड़ी देर बाद 23-24 साल बाद अपने दम ते 13 दियां 13 पार्लीमेंट दे अंदर चुनाव लड़िया। अज तक गठबंधन च पार्टी चुनाव लड़दी सी, लेकिन इस बार दा चुनाव पार्टी ने कल्ले लड़िया और गुरदासपुर दी पार्लीमेंट तो साढ़े दिनेश सिंह बब्बू जड़े कि स्पीकर डिप्टी स्पीकर रहे, 3 बार MLA रहे, उन्होंने कमल दे निशान दे उते चुनाव लड़िया। असी तुहाडा सब दा धन्नवाद करन लई और गुरदासपुर पार्लीमेंट दे सारे ही वोटरां दा, पठानकोट जिले दे वोटरां दा, गुरदासपुर पार्लीमेंट हल्के दे जिहदे च बटाला जिला भी आंदा, अपने कार्यकर्ता दा, मीडिया दा, बीजेपी नाल और मोदी नाल प्यार करन वाले उन्हां सब साथियों दा जिन्हां ने इस चुनावी मुहिम दे अंदर साडा साथ दिता है, उहदे लई आभार प्रगट भी करदे हां। लेकिन एक गल दी जरूर टीस रही कि साडी परफॉर्मेंस अगर देखी जाए तो वह तो बहुत वधिया है, लेकिन राजनीति दे अंदर
ਮੈਨੂੰ ਲੱਗਦਾ ਕਿ ਸਾਨੂੰ ਅਜੇ ਹੋਰ ਮਿਹਨਤ ਕਰਨ ਦੀ ਜ਼ਰੂਰਤ ਹੈ। ਅਜੇ ਲੋਕਾਂ ਦੇ ਕੁਛ ਏਰੀਏ ਐਸੇ ਨੇ ਜਿੱਥੇ ਬੀਜੇਪੀ ਨੂੰ ਲੈ ਕੇ ਇੱਕ ਅਲੱਗ ਤਰ੍ਹਾਂ ਦਾ ਮਾਇਆ ਜਾਲ, ਝੂਠ, ਛਲ ਔਰ ਫਰੇਬ ਫੈਲਾਇਆ ਗਿਆ। ਪੰਜਾਬ ਲਈ ਮੋਦੀ ਸਾਹਿਬ ਨੇ ਜਿਤਨੇ ਕੰਮ ਕੀਤੇ ਨੇ, ਮੈਨੂੰ ਲੱਗਦਾ ਕੋਈ ਵੀ ਸਟੇਟ ਐਸੀ ਨਹੀਂ ਹੈ ਜਿਹਦੇ ਲਈ ਉਨੇ ਕੰਮ ਹੋਏ ਹੋਣ। ਲੇਕਿਨ ਉਹਦੇ ਬਾਵਜੂਦ ਵੀ ਅਜੇ ਉਹਨਾਂ ਖੇਤਰਾਂ ਦੇ ਅੰਦਰ ਸਾਡਾ ਵਿਚਾਰ, ਸਾਡੀ ਸੋਚ ਸਮਾਜ ਦੇ ਹਰ ਵਰਗ ਲਈ ਕੀ ਹੈ, ਵਿਸ਼ੇਸ਼ ਕਰਕੇ ਪੰਜਾਬੀਆਂ ਲਈ ਕੀਤੇ ਕੰਮ ਜਿਹੜੇ ਹੈ, ਮੈਨੂੰ ਲੱਗਦਾ ਕਿ ਕਿਤੇ ਉਹਨੂੰ ਪਹੁੰਚਾਉਣ 'ਚ ਅਜੇ ਵੀ ਸਾਨੂੰ ਦਿਲ ਜਿੱਤਣ ਦੀ ਜ਼ਰੂਰਤ ਹੈ ਔਰ ਉਹਦੇ ਲਈ ਪਾਰਟੀ ਕਟੀਬੱਧ ਹੈ। ਇਸ ਚੁਣਾਵ ਨੇ ਪਾਰਟੀ ਦਾ ਉਤਸ਼ਾਹ ਵਧਾਇਆ, ਪਾਰਟੀ ਨੇ ਕੁਛ ਖੋਇਆ ਨਹੀਂ ਹੈ, ਬਹੁਤ ਕੁਛ ਪਾਇਆ। 2.5 ਸਾਲ ਪਹਿਲਾਂ ਪੰਜਾਬ ਦੇ ਅੰਦਰ ਇੱਕ ਸਰਕਾਰ ਆਉਂਦੀ ਹੈ ਔਰ ਲੋਕਾਂ ਦਾ ਝੂਠ ਬੋਲ ਕੇ, ਛਲ ਕਰਕੇ, ਕਪਟ ਕਰਕੇ, ਫਰੇਬ ਕਰਕੇ ਬੂਟਾ ਲੈ ਕੇ ਚਲੀ ਜਾਂਦੀ ਹੈ। ਅੱਜ ਉਹ ਆਮ ਆਦਮੀ ਪਾਰਟੀ, ਅਗਰ ਅਸੀਂ ਪਠਾਨਕੋਟ ਜ਼ਿਲ੍ਹੇ ਦੀ ਗੱਲ ਕਰੀਏ, ਪੂਰੀ ਤਰ੍ਹਾਂ ਨਾਲ ਧਾਰਾਸ਼ਾਹੀ ਹੋਈ ਹੈ। ਮੰਤਰੀ ਦਾ ਜ਼ਿਲ੍ਹਾ ਹੋਣ ਦੇ ਬਾਵਜੂਦ ਵੀ ਮੰਤਰੀ 3 ਨੰਬਰ 'ਤੇ ਆ ਰਿਹਾ ਆਪਣੀ ਵਿਧਾਨ ਸਭਾ 'ਚ, ਔਰ ਸੁਜਾਨਪੁਰ ਔਰ ਪਠਾਨਕੋਟ ਵਿਧਾਨ ਸਭਾ 'ਚ ਜੋ ਉਹਨਾਂ ਨੇ ਪਰਫਾਰਮੈਂਸ 22 ਦੇ ਅੰਦਰ ਦਿੱਤੀ ਸੀ ਉਹ ਅੱਧੀ ਰਹਿ ਰਹੀ ਹੈ, ਔਰ ਬੀਜੇਪੀ ਦੀ ਪਰਫਾਰਮੈਂਸ ਇੱਕ ਜ਼ਬਰਦਸਤ ਉਛਾਲ ਹੋ ਰਿਹਾ। 1-1 ਮੁਕਾਬਲਾ ਹੋਏ ਨਾ ਅਤੇ 50% ਵੋਟ ਲੈਣਾ ਉਹ ਆਸਾਨ ਹੁੰਦਾ ਕਿ ਦੋ ਧੜੇ ਨੇ। ਜਦੋਂ ਵੀ ਰਾਜਨੀਤੀ ਦੇ ਅੰਦਰ 4 ਧੜੇ ਹੁੰਦੇ ਨੇ ਵੋਟਾਂ ਦਾ ਬਿਖਰਾਵ ਹੁੰਦਾ ਔਰ ਸੁਭਾਵਿਕ ਆ ਬਿਖਰਾਵ ਹੁੰਦਾ। ਉਸ ਬਿਖਰਾਵ ਦੇ ਅੰਦਰ 50% ਵੋਟਾਂ ਅਸੀਂ 2 ਵਿਧਾਨ ਸਭਾ 'ਚ ਲਈਆਂ, ਸੁਜਾਨਪੁਰ ਔਰ ਪਠਾਨਕੋਟ 'ਚ 50% ਕਾਸਟ ਵੋਟ ਦਾ 50% ਵੋਟ ਕੇਵਲ ਔਰ ਕੇਵਲ ਬੀਜੇਪੀ ਨੂੰ ਮਿਲਿਆ, ਬਾਕੀ 3 ਜਗ੍ਹਾ ਔਰ ਆਜ਼ਾਦਾਂ 'ਚ ਵੰਡੋਇਆ। ਭੋਆ ਵਿਸ਼ੇਸ਼ ਕਰਕੇ ਜ਼ਿਕਰ ਕਰਨਾ ਚਾਹਾਂਗਾ, 29,000 ਵੋਟ ਮਿਲਿਆ ਸੀ ਬੀਜੇਪੀ ਨੂੰ ਅਸੈਂਬਲੀ 'ਚ। ਭੋਆ ਵਿਸ਼ੇਸ਼ ਕਰਕੇ ਜ਼ਿਕਰ ਕਰਨਾ ਚਾਹਾਂਗਾ, 29,000 ਵੋਟ ਮਿਲਿਆ ਸੀ ਬੀਜੇਪੀ ਨੂੰ ਅਸੈਂਬਲੀ 'ਚ, ਜੇ ਮੈਂ ਠੀਕ ਹਾਂ ਤਾਂ ਠੀਕ ਇੰਨਾ ਹੀ ਸੀ। ਔਰ ਅੱਜ ਸਾਨੂੰ ਉੱਥੇ ਵੋਟਾਂ ਪੈ ਰਹੀਆਂ 57,393 ਵੋਟ। ਇੱਕ ਮੋਟਾ ਮੋਟਾ ਟੈਂਪਰਾਮੈਂਟ ਵੀ ਜਿਹੜਾ ਪਾਰਲੀਮੈਂਟ ਦਾ ਦੇਖਿਆ ਜਾਂਦਾ ਹੈ ਕਿ ਸਮਾਜ ਕਿਹਦੇ ਨਾਲ ਆ, ਅੱਗੇ ਸਮਾਜਿਕ ਵਰਗੀਕਰਨ ਬੜਾ ਹੋ ਜਾਂਦਾ। ਪੋਸਟਲ ਬੈਲਟ ਪੇਪਰ ਨੂੰ ਗਿਣਿਆ ਜਾਂਦਾ ਕਿ ਉਹ ਇਸ ਗੱਲ ਦਾ ਸੰਕੇਤ ਕਰਦੇ ਨੇ ਕਿ ਪੰਜਾਬ ਕੀ ਚਾਹ ਰਿਹਾ, ਪੰਜਾਬੀ ਕੀ ਚਾਹ ਰਿਹਾ। ਅਤੇ ਪੋਸਟਲ ਬੈਲਟ ਦੇ ਅੰਦਰ ਦਨੇਸ਼ ਸਿੰਘ ਬੱਬੂ ਨੂੰ 2,481 ਵੋਟਾਂ ਪਈਆਂ, ਅੱਵਲ ਨੰਬਰ 'ਤੇ ਹਾਂ ਆਪਾਂ। ਔਰ ਜਿਹੜੇ ਜਿਨ੍ਹਾਂ ਨੇ ਕੱਲ੍ਹ ਚੁਣਾਵ ਜਿੱਤਿਆ ਉਹਨਾਂ ਨੂੰ 2,330। ਇਹ ਮੋਟਾ ਮੋਟਾ ਆਉਣ ਵਾਲੇ ਸਮੇਂ ਦੇ ਲਈ ਬੀਜੇਪੀ ਦੇ ਲਈ ਸੁਖਦ ਹੈ।
ਲੇਕਿਨ ਬਹੁਤ ਸਾਰੇ ਖੇਤਰ ਨੇ, ਡੇਰਾ ਬਾਬਾ ਨਾਨਕ ਹੈ, ਫਤਿਹਗੜ੍ਹ ਚੂੜੀਆਂ ਹੈ, ਕਾਦੀਆਂ ਹੈ, ਇਹਦੇ ਅੰਦਰ ਬੀਜੇਪੀ ਨੂੰ ਆਪਣੀ ਪਰਫਾਰਮੈਂਸ ਨੂੰ ਹੋਰ ਅੱਛਾ ਕਰਨਾ ਪਏਗਾ। ਬਟਾਲਾ, ਗੁਰਦਾਸਪੁਰ ਔਰ ਦੀਨਾਨਗਰ, ਇਹ 'ਚ ਕੰਸੋਲੀਡੇਟ ਕਰਨਾ ਪਏਗਾ ਕਿ ਹੋਰ ਵੀ ਸਾਡਾ ਆਧਾਰ ਉੱਥੇ ਹੈਗਾ, ਲੇਕਿਨ ਉਹ ਆਧਾਰ ਦਾ ਵਿਸਤਾਰ ਹੋਏ ਔਰ ਉਹਨੂੰ ਪਾਰਟੀ ਵੋਟਾਂ 'ਚ ਕਨਵਰਟ ਕਰ ਪਾਏ। ਇਸ ਕਰਕੇ ਮੈਂ ਇਸ ਗੱਲ ਦਾ ਯਕੀਨ ਦਿਲਾਉਣਾ ਕਿ ਅਸੀਂ ਚੁਣਾਵ ਜ਼ਰੂਰ ਹਾਰਿਆ, ਲੇਕਿਨ ਸਾਡਾ ਉਤਸ਼ਾਹ ਕਾਰਜਕਰਤਾ ਨੇ ਜਿਸ ਲਗਨ ਦੇ ਨਾਲ, ਜਿਸ ਮਿਹਨਤ ਦੇ ਨਾਲ, ਜਿਸ ਇੱਕਜੁੱਟਤਾ ਦੇ ਨਾਲ, ਜਿਸ ਸਮੂਹਿਕਤਾ ਦੇ ਨਾਲ ਕੰਮ ਕੀਤਾ, ਉਹ ਆਪਣੇ ਆਪ 'ਚ ਦੇਵ ਤੁੱਲੇ ਕਾਰਜਕਰਤਾ ਨੇ। ਦਿਨ ਰਾਤ ਉਹਨਾਂ ਨੇ ਪਰਿਸ਼ਰਮ ਕੀਤਾ ਔਰ ਜਨਤਾ ਦਾ ਵੀ ਭਰਪੂਰ ਸਹਿਯੋਗ ਪਾਰਟੀ ਨੂੰ ਮਿਲਿਆ। ਔਰ ਮੈਨੂੰ ਲੱਗਦਾ ਕਿ ਬੀਜੇਪੀ ਨੇ ਪਹਿਲੀ ਵਾਰ, ਅਸੀਂ ਦੋ ਵਾਰ ਅੱਗੇ ਵੀ ਇਕੱਲੇ ਚੁਣਾਵ ਲੜਿਆ ਸੀ, ਲੇਕਿਨ 281,000 ਵੋਟ ਲੋਕਾਂ ਦਾ ਸਾਨੂੰ ਪਿਆ ਬੀਜੇਪੀ ਨੂੰ, ਇਕੱਲੇ 2,00,000। ਔਰ ਜਿਹੜੇ ਸਾਡੇ ਪਾਰਟਨਰ ਨੇ, ਉਹ ਅਗਰ ਆਪਣੀ ਪੁਰਾਣੀ ਪਰਫਾਰਮੈਂਸ ਤੋਂ ਥੋੜ੍ਹੇ 50,000 ਵੋਟ ਘਟਾ ਕੇ ਵੀ ਪਰਫਾਰਮ ਕਰ ਜਾਂਦੇ ਅਤੇ ਅੱਜ ਦੇ ਉੱਤੇ ਨਤੀਜੇ ਬਦਲੇ ਹੁੰਦੇ, ਉਹ ਕੇਵਲ ਕਿਹਾ 80,000 ਤੱਕ ਆ ਕੇ ਸਿਮਟ ਗਏ। ਅੱਜ ਦਿਨੇਸ਼ ਸਿੰਘ ਬੱਬੂ ਜੀ ਨਾਲ ਸਵੇਰੇ ਬੈਠਣਾ ਹੋਇਆ, ਇੱਛਾ ਸੀ ਕਿ ਸਭ ਦਾ ਆਪ ਦੇ ਮਾਧਿਅਮ ਨਾਲ ਕੀਤਾ ਜਾਏ। ਹੁਣ ਜਿਹੜਾ ਪੰਜਾਬ ਦੇ ਸੰਦਰਭ 'ਚ ਵੀ ਸਮਝੀਏ, 3 ਸੀਟਾਂ ਐਸੀਆਂ ਹੈ ਜਿਹੜੀਆਂ ਬੀਜੇਪੀ 15,000 ਤੋਂ ਘੱਟ ਵੋਟਾਂ ਨਾਲ ਹਾਰੀ ਹੈ। 1 ਸੀਟ ਐਸੀ ਹੈ ਜਿੱਥੇ ਬੀਜੇਪੀ ਨੇ 3,00,000 ਤੋਂ ਜ਼ਿਆਦਾ ਵੋਟ ਲਿਆ, ਔਰ ਸਾਡੀ ਸੀਟ ਦੂਜੇ ਨੰਬਰ 'ਤੇ ਹੈ ਜਿੱਥੇ ਹਾਈਐਸਟ ਵੋਟ ਹੈ। 3 ਸੀਟਾਂ ਪਟਿਆਲਾ, ਫਿਰੋਜ਼ਪੁਰ ਔਰ ਲੁਧਿਆਣਾ 20,000 ਵੋਟ ਨਾਲ ਅਸੀਂ ਹਾਰ ਰਹੇ, ਮਤਲਬ 3 ਸੀਟਾਂ ਇਹਨੇ ਛੋਟੇ ਮਾਰਜਨ ਨਾਲ ਪਾਰਟੀ ਹਾਰੀ ਹੈ। ਇਸ ਗੱਲ ਦਾ ਸੰਕੇਤ ਹੈ ਕਿ ਪੰਜਾਬ ਬੀਜੇਪੀ ਨਾਲ ਚੱਲਣਾ ਚਾਹੁੰਦਾ, ਮੋਦੀ ਨਾਲ ਚੱਲਣਾ ਚਾਹੁੰਦਾ, ਔਰ ਇਹ ਸਾਡੇ ਲਈ ਵੀ ਉਤਸ਼ਾਹ ਵਰਧਕ ਹੈ ਔਰ ਕਾਰਜਕਰਤਾ 'ਚ ਇਹਦੇ ਨਾਲ ਗਤੀ ਆਏਗੀ। ਔਰ ਮੈਂ ਸਭ ਕਾਰਜਕਰਤਾ ਨੂੰ, ਔਰ ਬੀਜੇਪੀ ਦਾ ਵੋਟ ਪਰਸੈਂਟੇਜ ਦੇਖੋ ਤੁਸੀਂ, ਐਨਾਲਿਸਿਸ ਕਰਨਾ, ਸਾਡੀ ਪਾਰਟੀ ਦਾ ਵੋਟ ਪਰਸੈਂਟੇਜ ਅਗਰ ਤੁਸੀਂ ਮਿਲਾਉਂਦੇ ਹੋ, ਤੁਹਾਡੇ ਧਿਆਨ ਦੇ ਲਈ, ਔਰ ਬਾਕੀਆਂ ਦੇ ਵੋਟ ਪਰਸੈਂਟ 'ਚ ਗਿਰਾਵਟ ਹੋ ਰਹੀ ਹੈ, ਚਾਹੇ ਉਹ ਕਾਂਗਰਸ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਕੋਈ ਹੋਰ ਹੈ, ਲੇਕਿਨ ਬੀਜੇਪੀ ਦਾ ਵੋਟ ਪਰਸੈਂਟੇਜ ਵੱਧ ਰਿਹਾ। ਬੀਜੇਪੀ ਨੂੰ ਮਿਲਣ ਵਾਲਾ ਵੋਟ ਜਿਹੜਾ ਉਹ ਪੂਰੀ ਤਰ੍ਹਾਂ ਨਾਲ ਲੋਕਾਂ, ਇਹ ਲਗਭਗ 18% ਵੋਟਾਂ ਜਿਹੜੀਆਂ ਉਹ ਬੀਜੇਪੀ ਨੂੰ ਮਿਲੀਆਂ, ਔਰ ਬਾਕੀ ਪਾਰਟੀਆਂ ਦੀਆਂ, ਮਤਲਬ ਕੋਈ ਪਾਰਟੀ 6% 9% ਤੋਂ 18% ਜਾ ਰਹੀ ਹੈ। ਇਹਦਾ ਮਤਲਬ ਆਉਣ ਵਾਲੀ ਬੀਜੇਪੀ ਸਾਡੇ 'ਚ ਦੇਖੀ ਜਾ ਰਹੀ ਹੈ। ਔਰ ਬਾਕੀ ਪਾਰਟੀਆਂ ਦਾ ਮੈਂ ਤੁਹਾਨੂੰ ਦੱਸ ਦਿਆਂ, ਬੀਜੇਪੀ 19 ਦੇ ਅੰਦਰ 3x ਅੱਗੇ ਜਾ ਰਿਹਾ ਜੀ। 19 ਅਤੇ 22 ਦੇ ਵੋਟਾਂ ਦਾ ਅਗਰ ਅਸੀਂ ਸਮੀਖਿਆ ਕਰੀਏ, ਸਾਨੂੰ 6.6 ਵੋਟਾਂ ਮਿਲੀਆਂ,
22 'ਚ 9.63% ਵੋਟਾਂ ਮਿਲੀਆਂ, ਅੱਜ 18% 56% ਵੋਟਾਂ ਮਿਲੀਆਂ। ਕਾਂਗਰਸ ਨੂੰ 40% ਵੋਟ ਮਿਲਿਆ ਸੀ 19 'ਚ, 22 'ਚ ਮਿਲਿਆ 23%, ਅੱਜ ਕਾਂਗਰਸ ਨੂੰ ਮਿਲਿਆ 26%। ਸੀਟਾਂ ਚਾਹੇ ਉਹ ਲੈ ਕੇ ਕਨਵਰਟ ਹੋਈਆਂ, ਕਿਉਂਕਿ ਲੋਕਤੰਤਰ ਹੈ, ਲੋਕਤੰਤਰ ਦੇ ਅੰਦਰ ਸਿਰ ਗਿਣੇ ਜਾਂਦੇ ਨੇ, ਵੋਟਾਂ ਦਾ ਪਰਸੈਂਟੇਜ ਨਹੀਂ ਗਿਣਿਆ ਜਾਂਦਾ, ਲੇਕਿਨ ਇਹ ਪਰਸੈਂਟੇਜ ਆਉਣ ਵਾਲੇ ਸਮੇਂ ਦੀ ਆਹਟ ਹੈ। ਆਉਣ ਵਾਲੇ ਸਮੇਂ 'ਚ ਪੰਜਾਬ ਕਿੱਧਰ ਜਾਏਗਾ ਇਹਦਾ ਸੰਕੇਤ ਹੈ। ਆਮ ਆਦਮੀ ਪਾਰਟੀ 19 'ਚ 7%, 22 'ਚ 42%, ਔਰ ਅੱਜ ਕੀ ਹਾਲ ਹੈ ਉਹਦਾ 26%। ਮਤਲਬ ਕਿਸੇ ਪਾਰਟੀ ਦੇ ਵੋਟ ਪਰਸੈਂਟ 'ਚ ਇਤਨੀ ਵੱਡੀ ਗਿਰਾਵਟ ਆਉਣਾ, ਇਹ ਕਿਹਦਾ ਸੰਕੇਤ ਹੈ? ਔਰ ਅਕਾਲੀ ਦਲ 19 'ਚ 28% ਵੋਟਾਂ ਲੈਂਦਾ, 22 'ਚ ਫਿਰ 19% 'ਤੇ ਆ ਜਾਂਦਾ, ਔਰ ਅੱਜ ਜਿਹੜਾ ਉਹਨਾਂ ਦੀ ਪਰਸੈਂਟੇਜ ਰਹਿੰਦੀ ਹੈ 13.42। ਬੀਜੇਪੀ 18.56 'ਤੇ ਜਾ ਰਹੀ ਹੈ, ਅਕਾਲੀ ਦਲ ਦਾ ਗ੍ਰਾਫ 13.42 'ਤੇ ਆ ਰਿਹਾ। ਇਹਦਾ ਮਤਲਬ ਹੈ ਕਿ ਅਗਰ ਬੀਜੇਪੀ ਸੁਖਾਵਾਂ ਮਾਹੌਲ ਹੈ ਹੋਏ, ਜਿਸ ਤਰੀਕੇ ਨਾਲ ਸ਼ੜਯੰਤਰ ਰੱਖ ਕੇ ਰਚਿਆ ਗਿਆ, ਉਹ ਪੋਲੀਟੀਕਲ ਪਾਰਟੀਆਂ ਹੀ ਰਚਦੀਆਂ ਕਿ ਬੀਜੇਪੀ ਨੂੰ ਬੈਠਕਾਂ ਨਹੀਂ ਕਰਨ ਦੇਣੀਆਂ, ਉਸ ਉਹਦੇ ਬਾਵਜੂਦ ਵੀ ਪਾਰਟੀ ਨੇ ਇਹ ਪਰਫਾਰਮੈਂਸ ਜਿਹੜੀ ਦਿੱਤੀ ਹੈ। ਤੁਸੀਂ ਇਹ ਦੇਖਣਾ ਵਿਧਾਨ ਸਭਾ ਚੋਣਾਵਾਂ ਦੇ ਅੰਦਰ ਪੂਰੇ ਪ੍ਰਣਾਮ ਬਦਲਣਗੇ। 18 ਤੋਂ 30 ਤੱਕ ਦਾ ਸਫ਼ਰ ਬੜੀ ਆਸਾਨੀ ਨਾਲ ਕੀਤਾ ਜਾ ਸਕਦਾ, ਔਰ ਅਗਰ ਇਹ 4 ਕੋਰਨਰ ਕੰਟੈਸਟ ਹੁੰਦਾ ਤਾਂ ਮੈਨੂੰ ਲੱਗਦਾ ਕਿ ਸਰਕਾਰ ਬਣਾਉਣ ਲਈ ਇਸ ਤੋਂ ਜ਼ਿਆਦਾ ਵੋਟ ਨਹੀਂ ਚਾਹੀਦਾ ਹੁੰਦਾ। ਅਤੇ ਇਸ ਕਰਕੇ ਸਭ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਹੈ, ਕਾਫੀ ਖਿੱਚਿਆ ਹੀ ਲੈਣਾ, ਮੇਰੀ ਗੱਲ ਹੀ ਨਹੀਂ ਸਮੇਂ ਰਹੇ। ਅਕਾਲੀ ਦਲ ਤਾਂ ਆਪਣੀ ਪਰਫਾਰਮੈਂਸ ਹੀ ਨਹੀਂ ਦੁਬਾਰਾ ਦੁਹਰਾ ਪਾ ਰਿਹਾ, ਉਹ ਤਾਂ 19 ਤੋਂ ਵੀ 13% 'ਤੇ ਆ ਗਿਆ, ਬੀਜੇਪੀ 9 ਤੋਂ 18.5 'ਤੇ ਚਲੀ ਗਈ ਹੈ। ਇਹ ਪੰਜਾਬ ਦੇ ਲੋਕਾਂ ਦਾ ਮਨ ਕਿਸ ਪਾਸੇ ਜਾ ਰਿਹਾ, ਪੰਜਾਬ ਦੇ ਲੋਕ ਕੀ ਚਾਹ ਰਹੇ ਨੇ, ਸਾਡੇ ਔਰਗੇਨਾਈਜੇਸ਼ਨ ਢਾਂਚੇ ਦੇ ਅੰਦਰ, ਕਿਉਂਕਿ ਅਸੀਂ ਕਦੀ ਚੁਣਾਵ ਨਹੀਂ ਲੜਿਆ ਸੀ ਉਹਨਾਂ ਖੇਤਰਾਂ 'ਚ, ਇਸ ਕਰਕੇ ਉਹਨੂੰ ਦਰੁਸਤ ਕਰਨ ਦੇ ਲਈ ਸਮੇਂ ਘੱਟ ਮਿਲਿਆ। ਜਦ ਉਹ ਢਾਂਚਾ ਦਰੁਸਤ ਹੋ ਜਾਏਗਾ, ਉੱਥੇ ਸਾਡੇ ਮਦੇ ਹੀ ਖੜ੍ਹੇ ਹੋ ਜਾਣਗੇ, ਪਾਰਟੀ ਦੀ ਔਰਗੇਨਾਈਜੇਸ਼ਨ ਖੜ੍ਹੀ ਹੋ ਜਾਏਗੀ। ਇਹਨਾਂ 18 ਨੂੰ 30% 'ਚ ਬਦਲਣਾ ਬਿਲਕੁਲ ਸਾਫ਼ ਸਾਫ਼ ਦਿਖ ਰਿਹਾ ਕਿ ਆਉਣ ਵਾਲਾ ਸਮੇਂ ਪੰਜਾਬ ਦੇ ਅੰਦਰ ਅਗਰ ਕਿਸੇ ਇੱਕ ਪਾਰਟੀ ਨੂੰ ਆਸ ਦੀ ਨਿਗਾਹ ਨਾਲ ਦੇਖਿਆ ਜਾ ਰਿਹਾ ਤਾਂ ਉਹ ਬੀਜੇਪੀ ਹੈ। ਦੇਖੋ, ਮੈਂ ਤਾਂ ਪਠਾਨਕੋਟ ਜ਼ਿਲ੍ਹੇ ਦੇ, ਗੁਰਦਾਸਪੁਰ ਬਟਾਲਾ ਜ਼ਿਲ੍ਹਾ ਦੇ ਸਾਰੇ ਇਹ ਪਾਰਟੀ ਦੇ ਵਰਕਰਾਂ ਦਾ ਧੰਨਵਾਦ ਕਰਨਾ, ਆਭਾਰ ਵਿਅਕਤ ਕਰਨਾ, ਜਿਨ੍ਹਾਂ ਨੇ ਇੰਨੀ ਗਰਮੀ ਦੇ ਵਿੱਚ 45-46 ਡਿਗਰੀ ਦੇ ਵਿੱਚ ਲਗਾਤਾਰ ਮਿਹਨਤ ਕੀਤੀ ਹੈ। ਔਰ ਦੇਖੋ ਤੁਸੀਂ ਕੀ ਕਹਿੰਦੇ ਵੀ ਗੁਰਦਾਸਪੁਰ 6 ਵਿਧਾਨ ਸਭਾ ਦੀ, ਦੇਖੋ ਗੁਰਦਾਸਪੁਰ ਵੀ, ਦੀਨਾਨਗਰ ਵੀ, ਪਿਛਲੀ ਵਾਰੀ ਵਿਧਾਨ ਸਭਾ 'ਚ ਕਿੰਨੀਆਂ ਵੋਟਾਂ ਪਈਆਂ ਤਾਂ ਇਸ ਵਾਰੀ 3-3 ਗੁਣਾ ਵੋਟਾਂ ਵਧੀਆ ਨੇ। ਦੀਨਾਨਗਰ 16,000 ਵੋਟ ਪਈ ਸੀ, ਇਸ ਵਾਰੀ ਮਤਲਬ ਉਸੇ 36,000 ਵੋਟ ਪਈ ਹੈ। ਗੁਰਦਾਸਪੁਰ 'ਚ 10,000 ਵੋਟ ਪਈ ਸੀ, ਅੱਜ ਉੱਥੇ ਵੀ 24-25,000 ਵੋਟ ਪਈ ਹੈ। ਹਰ ਜਗ੍ਹਾ ਵੋਟਾਂ ਜਿਹੜੀਆਂ ਵਧੀਆਂ ਨੇ ਕਰਕੇ। ਔਰ ਖਾਸ ਕਰਕੇ ਪਠਾਨਕੋਟ ਜ਼ਿਲ੍ਹਾ ਦੇਖੋ, ਪਠਾਨਕੋਟ ਜ਼ਿਲ੍ਹੇ 'ਚ ਆਪ ਦਾ ਇੱਕ ਮੰਤਰੀ ਹੈ, ਉਹ 3 ਨੰਬਰ ਪਰ ਆਇਆ ਭੋਆ 'ਚ। ਉਹਨੂੰ ਤਾਂ ਵੈਸੇ ਰਿਜ਼ਾਈਨ ਕਰਨਾ ਚਾਹੀਦਾ ਵੀ ਜਿਹੜਾ ਤੀਸਰੇ ਨੰਬਰ 'ਤੇ ਆਇਆ ਕਰਕੇ। ਇਸ ਕਰਕੇ ਪਾਰਟੀ ਨੇ ਮਤਲਬ ਪਾਰਟੀ ਦੀ ਜਿਹੜੀ ਸਥਿਤੀ ਹੈਗੀ ਉਹ ਬਿਹਤਰ ਹੋਈ ਹੈ, ਬਹੁਤ ਜ਼ਿਆਦਾ ਬਦਲੀ ਹੈ। ਬਦਲ ਕਿੱਥੇ ਸੀ ਅੱਜ ਦੇਖੋ,
ਪਿਛਲੀ ਵਿਧਾਨ ਸਭਾ 'ਚ ਦੇਖੋ ਕਿੰਨੀਆਂ ਵੋਟਾਂ ਸੀ ਤਾਂ ਅੱਜ ਦੇਖੋ ਕਿੰਨੀਆਂ ਵੋਟਾਂ ਰਹਿ ਗਈਆਂ। ਤਿੰਨ ਗੁਣਾ ਵੋਟਾਂ ਵਧੀਆਂ ਦੀਨਾਨਗਰ 'ਚ ਵੀ, ਗੁਰਦਾਸਪੁਰ ਵੀ, ਬਟਾਲਾ ਵੀ, ਹਰ ਜਗ੍ਹਾ ਜਿਹੜੀ ਸਥਿਤੀ ਅੱਗੇ ਕੋਲੋਂ ਬਿਹਤਰ ਬਣੀ ਹੋਈ ਹੈ ਕਰਕੇ। ਇਹ ਠੀਕ ਹੈ ਚੁਣਾਵ ਅਸੀਂ ਨਹੀਂ ਜਿੱਤੇ, ਲੇਕਿਨ ਮਤਲਬ ਇਹ ਹੈ ਕਿ ਬੀਜੇਪੀ ਦਾ ਦੇਖੋ, ਇਹ ਪਾਰਟੀ ਹਾਈਕਮਾਂਡ ਨੇ ਫੈਸਲਾ ਕਰਨਾ ਕਿਲੇ ਲੜਨਾ ਨਹੀਂ ਲੜਨਾ, ਇਹ ਤਾਂ ਪਾਰਟੀ ਦੇ ਫੈਸਲੇ ਨੇ। ਲੇਕਿਨ ਆਪਾਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਕਿ ਪਾਰਟੀ ਦੇ ਵਰਕਰਾਂ ਨੇ ਬੜੀ ਮਿਹਨਤ ਕੀਤੀ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਖਾਸ ਕਰਕੇ ਇਹ ਗੱਲ ਹੈ ਕਿ ਪਾਰਟੀ ਦੇ ਵਰਕਰ ਦੇ ਨਾਲ ਹੀ ਖੜ੍ਹੇ ਹਾਂ, ਕੋਈ ਇਹ ਨਾ ਸੋਚੇ ਕਿ ਸਰਕਾਰ 2 ਸਾਲ ਆਪ ਦੀ ਅਤੇ ਪਾਰਟੀ ਦੇ ਵਰਕਰਾਂ ਨੂੰ ਕੋਈ ਨੁਕਸਾਨ ਪਹੁੰਚਾਏਗਾ। ਆਪਣੀ ਸਾਰੀ ਪਾਰਟੀ ਜਿਹੜੀ ਹੈ ਲੋਕ ਸਭਾ ਗੁਰਦਾਸਪੁਰ ਦੇ ਹਰ ਵਰਕਰ ਦੇ ਨਾਲ ਖੜ੍ਹੀ ਹੈ।